सत्याकाल पंजाब न्यूज़ देख रहे तमाम दर्शकों का मैं चरणजीत कौर हार्दिक स्वागत करती हाँ। तुहानू दस दिए कि 9 तरीक न लतीफपुर निवासियों के घर ढा दिए गए ने जिथे कि उन्होंने बेघर कर दिता गया सी। अज उन्होंने 15वां दिन चल रहा है तो सरकार वालों कोई भी कार्रवाई नहीं की गई है। उन्होंने इतों तक कि उन्होंने फ्लैट प्रोवाइड किए गए से पर उन्होंने वो रद्द किए ने। तुहानू आप तस्वीर दिखा रहे हैं लतीफपुर दियाँ कि अज 15वां दिन हो गया है। जिस तरह पहला सी उस तरह ही तुहानू तस्वीरों में दिखाई दे रहा है। तो सरकार इन्हों का यही है कि सरकार इन्हों फ्लाइट प्रोवाइड कर रही है बट ये रद्द कर रहे हैं। इन्हों का यही कहना है कि असी मुड़ वसेरा करांगे, असी इत्थों किते नहीं जाना है। यही मंग की है जिसके चलदे इन्होंने एक जनवरी PAP जाम करन दा नैशनल हाईवे जाम करन दा ऐलान किया है कि साडा ये मुड़ वसेरा ही, असी इतों मुड़ वसेरा करके रवांगे, असी इतों किते नहीं जाना है। सत श्रीकाल जी। बत्ती सत श्रीकाल सर, तुहाडा नाम? मैं संतोख सिंह संधू, सूबा कमेटी मैंबर किरती किसान यूनियन। सर, जिहड़ा लतीफपुर निवासियों के घर उजाड़े गए, अज 15वां दिन हो रहा है, तो जिहड़े फ्लैट देने की गल की है सरकार ने, वो तुसी रद्द किए हैं कि नहीं? वो असी रद्द कर दिता जी, क्योंकि फ्लैट लैण का साडे को मतलब ही नहीं है। क्योंकि साडा मतलब तां होवे जे जगह सरकार दी होवे। ये जगह साडे किरत करन वाले लोगों की, लतीफपुरे वालियां दी आ। क्योंकि इस करके असी जथेबंदी वाले समझते हाँ कि ये जगह मतलब इन्हों इतों जाड़ के किसी कारपोरेट नूं देण दी जिहड़ी सानू इहदे विच जिहड़ी आ इहदे विच महक सानू वो आ रहा भी किसी कारपोरेट अदारे नूं ये जगह देनी आ। क्योंकि देखो तो 1900 मतलब ये लोग 47 तो पहला पाकिस्तान तो उजड़ के आए। ये लतीफपुरा जिहड़ा जो सानू पता लगा मुसलमाना दा ये पिंड सीगा, ये जिहड़े साडा सिख भाईचारा सी जिहड़ा पाकिस्तान दे विच सी ओह इधर आ गया, जिहड़े मुसलमान सी ओह मुसलम उधर चल गया पाकिस्तान दे विच। जदों ये आड़ बिया बान सी तां उदों इन्हां नूं कुछ नहीं होया। अज ये जगह कमरशियल बन गई आ जिहदे करके कारपोरेट कराणा इत्थे कब्जा करना चाहुंदा जगह दे विच। इस करके आ भी मतलब विकास दे नाते कारपोरेट घराणियां नूं ये जगह दित्ती जा रही आ। ये किसी भी गल ते किसान जथेबंदियां मजदूर जथेबंदियां इहनूं बर्दाश्त नहीं करनगियां। असी कल भी DC साहब नाल मीटिंग सी, जिहड़ा इंप्रूवमेंट ट्रस्ट का चेयरमैन आ उहदे नाल मीटिंग सी। असी उहनां नूं साफ दस दित्ता कि तुसीं बहुत वड्डी ये गलती कीती आ, बहुत वड्डी तुहाडी ये भुलिया, ते तुसीं मतलब इहनूं इसी जगह ते इहनां लोकां नूं मकान बना के दिओ और जिहड़ा इहनां नुकसान कीता तुसीं उहदा इहनां नूं मुआवजा दिओ। ते जिहड़ा साडा औरतां नूं तुसीं मंदा चंगा तुहाडी पुलिस ने तुसीं बोलिया उहदी गलती रिलाइज़ करो, ते मतलब अगे तो तुसीं लोकां नूं भरोसा दिओ। क्योंकि तुसीं आम आदमी दे नाते सरकार आए आ, हुण सानूं लगदा भी तुसीं आम आदमी नहीं है, तुसीं खास आदमियां दी सरकार आ जिहदे करके आम आदमियां दा ਜਾੜਾ ਹੋ ਰਿਹਾ ਆ। ਇੰਪਰੂਵਮੈਂਟ ਟਰਸਟ ਦੇ ਜਿਹੜੇ ਚੇਅਰਮੈਨ ਆ ਉਹਨਾਂ ਦਾ ਕੀ ਕਹਿਣਾ ਸੀਗਾ ਮੀਟਿੰਗ ਦੇ ਬਾਅਦ? ਦੇਖੋ ਇਹ ਕਹਿੰਦਾ ਸੀ ਭਈ ਜਿਹੜਾ ਹਾਈ ਕੋਰਟ ਦਾ ਆ ਇਹ ਆਰਡਰ ਆ ਜੀ, ਉਹਦੇ ਆਰਡਰ ਨਾਲ ਟਾਈ ਗਈ ਆ। ਅਸੀਂ ਕਹਿੰਦੇ ਵੀ ਹਾਈ ਕੋਰਟ ਦਾ ਆਰਡਰ ਤਾਂ ਬਹੁਤ ਸਾਰੇ ਹਾਈ ਕੋਰਟ ਦੇ ਆਰਡਰ ਹੈਗੇ ਆ, ਕੱਲਾ ਇਹ ਹਾਈ ਕੋਰਟ ਦਾ ਆਰਡਰ ਮਕਾਨ ਢੋਣ ਦਾ ਹੁਣ ਅਸੀਂ ਹਾਈ ਕੋਰਟ ਦਾ ਆਰਡਰ ਤਾਂ SY ਵਾਲ ਦਾ ਆ, ਉਹਨੇ ਆਰਡਰ ਦਿੱਤਾ ਆ ਵੀ ਉਹ ਪਾਣੀ ਲਗਾਇਆ ਜਾਵੇ, ਤਾਂ ਉਹ ਸਰਕਾਰ ਨੇ ਹੁਣ ਨਹਿਰ ਵੀ ਬੂਰ ਦਿੱਤੀ ਆ ਅਤੇ ਉਹ ਲੋਕਾਂ ਨੂੰ ਜ਼ਮੀਨ ਵੀ ਵਾਪਸ ਕਰਤੀ ਆ। ਉਹ ਹਾਈ ਕੋਰਟ ਦਾ ਆਰਡਰ ਕਿੱਥੇ ਆ? ਸੁਪਰੀਮ ਕੋਰਟ ਦਾ ਆਰਡਰ ਸੀਗਾ ਵੀ ਜਿਹੜਾ ਅਨਾਜ ਗਲ ਰਿਹਾ ਸੜ ਰਿਹਾ ਵੀ ਉਹ ਗਰੀਬ ਲੋਕਾਂ ਨੂੰ ਦਿੱਤਾ ਜਾਵੇ, ਤਾਂ ਮਨਮੋਹਨ ਸਿੰਘ ਦੀ ਸਰਕਾਰ ਸੀ ਉਦੋਂ ਕਹਿੰਦੇ ਵੀ ਅਸੀਂ ਗਰੀਬ ਲੋਕਾਂ ਨੂੰ ਦੇ ਸਕਦੇ, ਸਮੁੰਦਰ ਤਾਂ ਸੱਟ ਸਕਦੇ ਹਾਂ, ਵੀ ਕਿਤੇ ਸਾਰੇ ਕੋਰਟਾਂ ਦੇ ਆਰਡਰ ਤੁਸੀਂ ਜਾ ਕੇ ਇਹ ਲਾਗੂ ਹੀ ਕਰਦੇ ਆ। ਇਸ ਕਰਕੇ ਹਾਈ ਕੋਰਟ ਨੂੰ ਤੁਸੀਂ ਦੱਸਣਾ ਜਾ ਕੇ, ਇੰਪਰੂਵਮੈਂਟ ਟਰੱਸਟ ਨੇ ਦੱਸਣਾ ਜਾ ਕੇ ਵੀ ਉੱਥੇ ਲੋਕ ਰਹੇ ਆ, ਉੱਥੇ ਖੂਨ ਖਰਾਬਾ ਹੋ ਸਕਦਾ, ਉੱਥੇ ਲੋਕਾਂ ਦੀਆਂ ਮੌਤਾਂ ਹੋ ਸਕਦੀਆਂ, ਇਸ ਕਰਕੇ ਅਸੀਂ ਉਹਨੂੰ ਨਹੀਂ ਹਟਾ ਸਕਦੇ। ਅਤੇ ਜੇ ਤੁਸੀਂ ਮਤਲਬ ਹਾਈ ਕੋਰਟ ਨੂੰ ਸਹੀ ਗਾਈਡ ਕਰਦੇ ਤਾਂ ਹਾਈ ਕੋਰਟ ਨੂੰ ਕਹਿੰਦੇ ਦੱਸਿਆ ਜਾਏਗਾ, ਹਾਈ ਕੋਰਟ ਨੂੰ ਵੀ ਤਾਂ ਤੁਸੀਂ ਜਾ ਕੇ ਦੱਸੀ ਆ। ਕਿਉਂਕਿ ਹਾਈ ਕੋਰਟ ਨੂੰ ਸੁਪਨਾ ਥੋੜ੍ਹੀ ਆ ਗਿਆ ਲਤੀਫਪੁਰੇ ਦੇ ਵਿੱਚ ਕਬਜ਼ੇ 'ਤੇ ਬੈਠੇ ਆ। ਇਸ ਕਰਕੇ ਜੇ ਇਹ ਲੋਕ ਆ, ਅਸੀਂ ਪਿੰਡਾਂ 'ਤੇ ਜਿੰਨੇ ਪਿੰਡ ਵਾਲੇ ਲੋਕ ਆ ਸਾਰੇ ਕਬਜ਼ਿਆਂ 'ਤੇ ਬੈਠੇ ਆ। 80% ਲੋਕ ਪਿੰਡਾਂ ਦੇ ਜਿਹੜੇ ਆ ਉਹ ਬੈਠੇ ਆ ਲਾਲ ਲੀਗ ਦੇ ਅੰਦਰ। ਜੋ ਪ੍ਰੂਫ ਇਹਨਾਂ ਕੋਲ ਆ ਉਹੀ ਸਾਡੇ ਕੋਲ, ਉੱਥੇ ਇਹਨਾਂ ਕੋਲ ਤੋਂ ਸਾਡੇ ਨਾਲ ਵੀ ਵੱਧ ਆ, ਕਿਉਂਕਿ ਸ਼ਹਿਰ ਦੇ ਵਿੱਚ ਰਹਿੰਦੇ ਆ, ਇਹਨਾਂ ਕੋਲ ਸੀਵਰੇਜ ਦੇ ਬਿੱਲ ਆ, ਇਹਨਾਂ ਨੇ ਜਿੰਨੀ ਚੰਗੇ ਮਕਾਨ ਢਾ ਕੇ ਲੈਂਟਰ ਪਾਏ ਆ, ਇਹਨੀ ਸਰਕਾਰ ਨੂੰ ਉਹ ਟੈਕਸ
ਦਿੱਤਾ, ਨਕਸ਼ੇ ਬਣਾਏ ਆ, ਸਾਡੇ ਕੋਲ ਤਾਂ ਪਿੰਡਾਂ 'ਚ ਇਹ ਵੀ ਨਹੀਂ ਹੈਗੇ, ਹੈ ਨਾ। ਸਾਡੇ ਕੋਲ ਤਾਂ ਵੱਧ ਤੋਂ ਵੱਧ ਆਧਾਰ ਕਾਰਡ ਆ, ਵੋਟ ਕਾਰਡ ਆ, ਰਾਸ਼ਨ ਕਾਰਡ ਆ, ਜਾਂ ਪਾਣੀ ਦੇ ਬਿੱਲ ਆ, ਜਾਂ ਬਿਜਲੀ ਦੇ ਬਿੱਲ ਆ, ਸਾਡੇ ਉਹ ਤਾਂ ਕਈ ਗੁਣਾ ਬਿੱਲ ਇਹਨਾਂ ਕੋਲ ਵੱਧ ਆ ਜੀ। ਇਸ ਕਰਕੇ ਸਮਝਦੇ ਹਾਂ ਵੀ ਦੇਖੋ ਜਗ੍ਹਾ ਕਿਸੇ ਦੀ ਮਾਂ ਦੀ ਨਹੀਂ ਹੈ। ਤਿੰਨ ਚੀਜ਼ਾਂ ਮਨੁੱਖ ਦੇ ਪੈਦਾ ਹੋਣ ਤੋਂ ਪਹਿਲਾਂ ਹੋਈਆਂ, ਹਵਾ, ਪਾਣੀ ਅਤੇ ਧਰਤੀ ਜਿਹੜੀ ਆ। ਪਰ ਧਰਤੀ ਦੇ ਉੱਤੇ ਅੱਜ ਕਾਰਪੋਰੇਟ ਕਬਜ਼ਾ ਕਰਨਾ ਚਾਹੁੰਦਾ, ਇਹ ਇਹਨਾਂ ਦਾ ਕਦੇ ਮਨਸ਼ਾ ਪੂਰਾ ਨਹੀਂ। ਕਿਸਾਨ ਜਥੇਬੰਦੀਆਂ, ਮਜ਼ਦੂਰੋਂ ਜਥੇਬੰਦੀਆਂ ਵੋਟ ਦੇ ਦੇਣਗੀਆਂ, ਅਤੇ ਇਸ ਕਰਕੇ ਪੰਜਾਬ ਦੇ ਲੋਕ ਸਾਰੇ ਮਤਲਬ ਸੰਯੁਕਤ ਮੋਰਚੇ ਦੀ ਵੀ ਗੱਲ ਰੱਖੀ ਆ, ਅਤੇ ਅਸੀਂ ਉਹ ਸੰਯੁਕਤ ਮੋਰਚੇ ਦੇ ਮੈਂਬਰ ਹਾਂ, ਉਹ 'ਚ ਵੀ ਗੱਲ ਰੱਖੀ ਆ। ਸਾਡੀਆਂ ਜਥੇਬੰਦੀਆਂ ਨੇ ਮਜ਼ਦੂਰ 7 ਕਿਸਾਨ ਜਥੇ, 8 ਮਜ਼ਦੂਰ ਕਿਸਾਨ ਜਥੇਬੰਦੀਆਂ ਦਾ ਮੋਰਚਾ ਬਣਿਆ, ਉਹਨਾਂ ਨੇ ਵੀ ਉਹ ਇਸ ਗੱਲ ਦੀ ਨਿਖੇਧੀ ਕੀਤੀ ਆ। ਸੰਯੁਕਤ ਮੋਰਚੇ ਨੇ ਵੀ ਇਸ ਗੱਲ ਦੀ ਨਿਖੇਧੀ ਕੀਤੀ ਆ ਵੀ ਅਸੀਂ ਲਤੀਫਪੁਰ ਲੋਕਾਂ ਦੇ ਨਾਲ ਆ ਜੀ। ਉਹਨਾਂ ਦਾ ਕਹਿਣਾ ਸੀ ਕਿ ਇਹਨਾਂ ਨੇ ਲਤੀਫਪੁਰ ਨਿਵਾਸੀਆਂ ਨੂੰ ਨੋਟਿਸ ਵੀ ਦਿੱਤੇ ਗਏ ਸੀਗੇ ਕਿ ਮਤਲਬ ਤੁਸੀਂ ਇਹ ਜਗ੍ਹਾ ਛੱਡ ਦਿਓ ਇੱਥੋਂ ਪਹਿਲਾਂ। ਨੋਟਿਸ ਦੇਣਾ ਗੱਲ ਹੋਰ ਆ ਜੀ, ਨੋਟਿਸ ਦੇ ਦਿੱਤਾ, ਉਹ ਜਿਹੜਾ ਨੋਟਿਸ ਅਖਬਾਰ 'ਚ ਦਿੱਤਾ, ਪਹਿਲਾਂ ਨੋਟਿਸ ਦੇਣ ਤੋਂ ਪਹਿਲਾਂ ਵੀ ਇਹਨਾਂ ਨੂੰ ਆ ਕੇ ਪੁੱਛਿਆ ਤਾਂ ਜਾਵੇ ਵੀ ਤੁਹਾਡੇ ਕੋਈ ਵੱਖਰੀ ਹੋਰ ਜਗ੍ਹਾ ਹੈਗੀ ਕਿ ਨਹੀਂ ਹੈ, ਤੁਸੀਂ ਕਿੱਥੇ ਜਾਓਗੇ ਅੱਜ ਘਰ ਬਣਾਉਣਾ। ਜ਼ਿੰਦਗੀ ਦੇ ਵਿੱਚ ਮੈਂ ਦੇਖਦਾ ਵੀ ਬੰਦੇ ਤੋਂ ਇੱਕ ਵਾਰੀ ਮਾੜਾ ਮੋਟਾ ਘਰ ਬਣਦਾ, ਹਰ ਵਾਰੀ ਘਰ ਜੇ ਬੰਦਾ ਕਹੇ ਵੀ ਜ਼ਿੰਦਗੀ 'ਚ। ਜਿਹੜੇ ਕਾਰਪੋਰੇਟ ਘਰਾਣੇ ਉਹ ਤਾਂ ਬਣਾਉਣਗੇ, ਜਿਹੜੇ ਲੁੱਟ ਖੋਹ ਕਰਨ ਵਾਲੇ MLA MP ਆ ਉਹ ਤਾਂ ਦੋ ਦੋ ਚਾਰ ਚਾਰ ਘਰ ਬਣਾ ਸਕਦੇ ਆ, ਪਰ ਕਿਰਤ ਕਰਨ ਵਾਲਾ ਕਿਸਾਨ ਮਜ਼ਦੂਰ ਜ਼ਿੰਦਗੀ 'ਚ ਮੇਰੇ ਹਿਸਾਬ ਨਾਲ ਤਾਂ ਇੱਕੋ ਵਾਰੀ ਉਹ ਤੋਂ ਘਰ ਬਣਦਾ, ਦੁਬਾਰਾ ਘਰ ਨਹੀਂ ਬਣਦਾ। ਕਿਉਂਕਿ ਇਸ ਕਰਕੇ ਸਮਝਦੇ ਹਾਂ ਵੀ ਇਹ ਜਿਹੜਾ ਇਹਨਾਂ ਨੂੰ ਉਜਾੜ ਕੇ ਇੱਥੇ ਕਾਰਪੋਰੇਟ ਨੂੰ ਜਿਹੜਾ ਵਸਾਉਣਾ ਚਾਹੁੰਦੇ ਆ, ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਜਿਹੜੇ ਫਲੈਟ ਉਹ ਪ੍ਰੋਵਾਈਡ ਕਰਨ ਦੇ ਇਹਨਾਂ ਨੂੰ, ਤੁਸੀਂ ਦੇਖੇ ਹੋਏ ਨੇ ਕਿੱਦਾਂ ਦੇ ਰਹੇ? ਅਸੀਂ ਜੇ ਸਪੈਂਡਰ ਹੀ ਜਾਣਾ ਉਹਦਾ ਰਾਹ ਨਹੀਂ ਪੁੱਛੀਦਾ, ਅਸੀਂ ਉਹ ਫਲੈਟਾਂ ਜਾਣਾ ਹੀ ਨਹੀਂ। ਜੇ ਮੰਨ ਲਓ ਸਰਕਾਰ ਫਲੈਟਾਂ ਜਿਹਨਾਂ ਨੂੰ ਭੇਜਦੀ ਆ ਅਤੇ ਉਹ ਜਗ੍ਹਾ ਵੀ ਸਰਕਾਰ ਦੀ ਆ, ਜੇ ਮੰਨ ਲਈਏ ਸਰਕਾਰ ਦੀ ਮੰਨ ਲਈਏ ਆ ਜਗ੍ਹਾ ਫਿਰ ਸਰਕਾਰ ਦੀ, ਸਰਕਾਰ ਇੱਥੇ ਕਿਉਂ ਨਹੀਂ ਬਣਾ ਕੇ ਦਿੰਦੀ ਫਿਰ? ਇਹਨਾਂ ਨੂੰ ਇੱਥੋਂ ਢਾਇਆ ਗਾ ਤੇ ਜੇ ਸਰਕਾਰ ਨੇ ਆਪਣੀ ਜਗ੍ਹਾ ਹੀ ਦੇਣੀ ਆ। ਇਹ ਗੱਲਾਂ ਤਾਂ ਪਹਿਲਾਂ ਸੀ, ਜੇ ਫਲੈਟ ਦੇਣੇ ਸੀ ਜਾਂ ਇਹਨਾਂ ਨੂੰ ਸਹਿਮਤ ਕਰ ਲੈਂਦੇ, ਫਲੈਟਾਂ 'ਚ ਲੈ ਜਾਂਦੇ, ਇਹਨਾਂ ਦੇ ਘਰ ਢਾਂਦੇ, ਪਰ ਇਹਨੂੰ ਸਹਿਮਤ ਕਰਦੇ। ਜਦੋਂ ਇਹਨਾਂ ਨੂੰ ਸਹਿਮਤ ਨਹੀਂ ਕੀਤਾ ਤਾਂ ਅਸੀਂ ਮਤਲਬ ਇਸ ਗੱਲ ਦੀ ਨਿਖੇਧੀ ਕਰਦੇ ਵੀ ਜੋ ਸਰਕਾਰ ਨੇ ਕੀਤਾ ਉਹ ਮਾੜਾ ਕੀਤਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰਕਾਰ ਨੂੰ ਇਹ ਦਿਖਾ ਦੇਵਾਂਗੇ। 1 ਤਰੀਕ ਨੂੰ ਅਸੀਂ 2 ਘੰਟੇ ਹਾਈਵੇ ਜਿਹੜਾ ਜਾਮ ਕਰਨਾ ਅਸੀਂ ਐਲਾਨ ਕਰ ਦਿੱਤਾ ਵੀ 1 ਤਰੀਕ ਨੂੰ 12 ਵਜੇ ਤੋਂ 2 ਵਜੇ ਤਾਈਂ ਤੁਹਾਡਾ ਹਾਈਕੋਰਟ ਹਾਈਵੇ ਜਾਮ ਕਰਾਂਗੇ, ਤੁਸੀਂ ਆਪਣਾ ਜ਼ੋਰ ਲਾ ਲਿਓ, ਅਸੀਂ ਆਪਣਾ ਜ਼ੋਰ ਲਾ ਦੇਣਾ, ਪਤਾ ਲੱਗ ਜੂਗਾ ਵੀ ਕੌਣ ਮਤਲਬ ਲੋਕਾਂ ਦੇ ਨਾਲ ਖੜਦਾ, ਕੌਣ ਲੋਕਾਂ ਨਾਲ ਖੜਦਾ। ਸਤਿ ਸ਼੍ਰੀ ਅਕਾਲ ਆਂਟੀ ਜੀ। ਸਤਿ ਸ਼੍ਰੀ ਅਕਾਲ। ਤੁਹਾਡਾ ਨਾਮ? ਰਾਜਵਿੰਦਰ ਕੌਰ। ਜਿਹੜੇ ਲਤੀਫਪੁਰ ਨਿਵਾਸੀਆਂ ਦੇ ਘਰ ਉਜਾੜੇ ਗਏ ਸੀ, ਅੱਜ 15ਵਾਂ ਦਿਨ ਹੋ ਰਿਹਾ ਤੁਹਾਨੂੰ ਇਸੇ ਹਾਲਾਤਾਂ ਵਿੱਚ ਜੂਝਦੇ ਹੋਏ ਨੂੰ, ਅਤੇ ਜਿਹੜਾ ਕੱਲ੍ਹ ਤੁਹਾਨੂੰ ਫਲੈਟ ਪ੍ਰੋਵਾਈਡ ਕਰ ਰਹੇ ਸੀਗੇ ਸਰਕਾਰ ਵੱਲੋਂ, ਉਹ ਤੁਸੀਂ ਰੱਦ ਕਰ ਰਹੇ ਹੋ? ਹਾਂਜੀ, ਅਸੀਂ ਇਸ ਇੱਦਾਂ ਦੇ ਫਲੈਟਾਂ ਨੂੰ ਨਾ ਲੱਤ ਮਾਰਦੇ ਹਾਂ। ਸਾਨੂੰ ਫਲੈਟ ਨਹੀਂ, ਸਾਨੂੰ ਆਪਣੀਆਂ ਛੱਤਾਂ ਹੀ ਚਾਹੀਦੀਆਂ, ਇੱਥੇ ਹੀ ਚਾਹੀਦੀਆਂ ਜਿੱਥੇ ਅਸੀਂ ਪਹਿਲਾਂ ਰਹਿੰਦੇ ਸੀਗੇ। ਸਾਨੂੰ ਆਪਣੀ ਜਗ੍ਹਾ ਹੀ ਵਾਪਸ ਚਾਹੀਦੀ, ਘਰ ਵੀ ਬਣਾ ਕੇ ਇਹੀ ਦੇਣ ਸਾਨੂੰ, ਕਿਉਂਕਿ ਸਾਡੇ ਪੱਕੇ ਘਰ ਬਣੇ ਸੀ, ਬਹੁਤ ਸੋਹਣੇ ਸੋਹਣੇ ਘਰ ਬਣੇ ਸੀ ਇੱਥੇ, ਅਤੇ ਇਸ ਕਰਕੇ ਉਹ ਸਾਨੂੰ ਘਰ ਵੀ ਬਣਾ ਕੇ ਦੇਣ, ਇੱਥੇ ਹੀ ਰਹਿਣਾ ਸੀ। ਉਹਨਾਂ ਦੇ ਵੱਲੋਂ ਇਹ ਚੀਜ਼ ਵੀ ਕਹੀ ਗਈ ਹੈ ਕਿ ਤੁਹਾਨੂੰ ਨੋਟਿਸ ਉਹਨਾਂ ਨੇ ਪ੍ਰੋਵਾਈਡ ਕੀਤੇ ਸੀਗੇ, ਤੁਹਾਨੂੰ ਨੋਟਿਸ ਭੇਜ ਰਹੇ ਸੀ ਉਹ ਕਾਫੀ ਟਾਈਮ ਤੋਂ? ਨਹੀਂ, ਸਾਨੂੰ ਤਾਂ ਕੋਈ ਨੋਟਿਸ ਨਹੀਂ ਮਿਲਿਆ, ਅਖਬਾਰਾਂ 'ਚ ਕਢਵਾਇਆ ਹੋਣਾ, ਕਈ ਅਖਬਾਰ ਨਹੀਂ ਪੜ੍ਹਦੇ ਵੀ, ਤੁਹਾਨੂੰ ਪਤਾ ਹੀ ਹੈ ਕਿ ਅਨਪੜ੍ਹ ਬਜ਼ੁਰਗ ਇੱਥੇ, ਅਤੇ ਅਖਬਾਰਾਂ 1-2 ਦੇ ਘਰਾਂ ਲੱਗੀਆਂ, ਅਸੀਂ ਨਹੀਂ ਅਖਬਾਰ ਪੜ੍ਹਦੇ ਸੀਗੇ, ਅਤੇ ਨੋਟਿਸ ਸਾਨੂੰ ਕੋਈ ਨਹੀਂ ਆਇਆ। ਤੁਹਾਨੂੰ ਮਤਲਬ ਕਿ ਇਹਨਾਂ ਨੇ ਨੋਟਿਸ ਬਿਲਕੁਲ ਹੀ ਨਹੀਂ ਭੇਜਿਆ? ਉਹਨਾਂ ਦਾ ਤਾਂ ਸਾਨੂੰ ਵਾਰ ਵਾਰ ਇਹੀ ਕਹਿਣਾ ਆਇਆ ਸੀਗਾ ਕਿ ਇਹਨਾਂ ਨੂੰ ਅਸੀਂ ਨੋਟਿਸ 1 ਦਿਨ ਪਹਿਲਾਂ ਵੀ ਆਇਆ ਸੀਗਾ। ਸਾਨੂੰ 1 ਦਿਨ ਪਹਿਲਾਂ ਯਾਨੀ ਕਿ ਅਨਾਊਂਸਮੈਂਟ ਕਰਵਾਉਣ ਆਏ ਸੀਗੇ ਕਿ ਘਰ ਖਾਲੀ ਕਰ ਦਿਓ, ਲੇਕਿਨ ਅਸੀਂ ਆਪਣੇ ਘਰ ਕਿਉਂ ਖਾਲੀ ਕਰੀਏ ਜਾਂ ਸਾਡੇ ਆਪਣੇ ਜੱਦੀ ਘਰ ਹੈ, ਇਹ ਕਿਹੜਾ ਵੀ ਇਹੀ ਸਰਕਾਰ ਦੀ ਜਗ੍ਹਾ ਜਾਂ ਕਿਸੇ ਕਬਜ਼ੇ ਕਬਜ਼ਾ ਨਹੀਂ ਕੀਤਾ, ਜਾਂ ਪਾਕਿਸਤਾਨ ਤੋਂ ਉੱਜੜ ਕੇ ਆਏ ਸਾਡੇ ਬਜ਼ੁਰਗ ਵੱਡੇ ਵਡੇਰੇ ਉਦੋਂ ਦੇ ਇੱਥੇ ਆਣ ਕੇ ਬੈਠੇ, ਜੇ ਇਹਨਾਂ ਨੇ ਉਠਾਉਣਾ ਸੀ ਉਦੋਂ ਦੇ ਉਠਾ ਦਿੰਦੇ, ਉਦੋਂ ਇਹਨਾਂ ਨੂੰ ਚੇਤਾ ਨਹੀਂ ਆਇਆ 70 ਸਾਲਾਂ ਬਾਅਦ ਅੱਜ ਇਹਨਾਂ ਨੂੰ ਚੇਤਾ ਆ ਗਿਆ। ਕਿੰਨਾ ਸਮਾਂ ਹੋ ਗਿਆ ਇੱਥੇ? ਮੇਰੀ ਮੈਰਿਜ ਨੂੰ 25-25 ਸਾਲ ਹੋ ਗਏ ਆ, ਮੈਂ ਉਦੋਂ ਦੇ ਇੱਥੇ ਹਾਂ। ਮੇਰੇ ਸਹੁਰੇ ਜਿੱਦਾਂ 3ਜੀ 4ਥੀ ਪੀੜ੍ਹੀ ਆ ਇੱਥੇ, ਅਤੇ ਮੇਰੇ ਵੀ 25 ਸਾਲ ਹੋ ਗਏ ਯਾਰ। ਸਰਕਾਰ ਦੇ ਵੱਲੋਂ ਤੁਹਾਡੇ ਲਈ ਕੁਛ ਵੀ ਇੱਥੇ ਮੁੜ ਵਸੇਰਾ ਨਹੀਂ ਕੀਤਾ ਜਾਂਦਾ ਆ, ਤਾਂ ਫਿਰ ਤੁਸੀਂ ਅਗਲਾ ਕਦਮ ਤੁਹਾਡਾ ਕੀ ਹੋਵੇਗਾ? ਅਗਲਾ ਕਦਮ ਜਿਹੜਾ ਉਦਣ ਸੀ ਉਹ ਤਾਂ ਹਲੇ ਟ੍ਰੇਲਰ ਸੀ, ਹੁਣ 1 ਜਨਵਰੀ ਨੂੰ ਵੀ ਲੱਗੇਗਾ, ਕੁਛ ਧਰਨਾ ਚੱਕਾ ਜਾਮ ਕਰਾਂਗੇ, ਅਤੇ ਬਾਕੀ ਇਹ ਹੈ ਕਿ ਜੇ ਨਹੀਂ ਮਿਲਣਗੇ ਤਾਂ ਵੀ ਇੱਥੇ ਹੀ ਰਹਾਂਗੇ, ਭਲਾ ਸਾਲ ਲੱਗ ਜਾਏ, 6 ਮਹੀਨੇ ਲੱਗ ਜਾਣ, ਇੱਥੇ ਹੀ ਰਹਿਣਾ। ਮਤਲਬ ਇਹ ਲੰਬੀ ਲੜਾਈ ਚੱਲੇਗੀ? ਲੜਾਈ ਚੱਲ ਸਕਦੀ ਹੈ, ਪਰ ਅਸੀਂ ਲੰਬੀ ਲੜਾਈ ਵੀ ਚੱਲਣ ਨੂੰ ਤਿਆਰ, ਪਰ ਅਸੀਂ ਰਹਿਣਾ ਇੱਥੇ ਹੀ ਆ। ਮੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਮੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਲਤੀਫਪੁਰ ਦੇ ਲੋਕਾਂ ਦਾ ਇੱਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲਤੀਫਪੁਰ ਦਾ
ਸੰਘਰਸ਼ ਮੋਰਚਾ ਜਿੰਦਾਬਾਦ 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 ਸਾਡੇ ਲੋਕ ਜਿੰਦਾਬਾਦ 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 ਉਹ ਦੁਨੀਆ ਦਾ ਕਰਤੀ ਕਮਾ ਜਿੰਦਾਬਾਦ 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 ਅੱਕਾ ਲੈ ਜੋ ਲੜਦੇ ਲੋਕ ਤੁਹਾਨੂੰ ਦੱਸ ਦਈਏ ਕਿ ਲਤੀਫਪੁਰ ਨਿਵਾਸੀਆਂ ਦੇ ਵੱਲੋਂ ਜਿਨ੍ਹਾਂ ਦੇ ਘਰ ਉਜਾੜੇ ਗਏ ਸੀ ਉਹਨਾਂ ਨੂੰ ਅੱਜ 15ਵਾਂ ਦਿਨ ਹੋ ਗਿਆ ਹੈ। ਉਹ ਅੱਜ ਵੀ ਭਗਵੰਤ ਮਾਨ ਜੀ ਦਾ ਪੁਤਲਾ ਫੂਕ ਰਹੇ ਨੇ। जिथे कि 9 तरीक नूं लतीफपुर निवासियों के घर ढाई गई सी उन्होंने घरों उजाड़िया गया सी, जिथे कि कोई सियासी आगू ने आके इन्हां दा हाथ नहीं फड़िया है, उत्थे ही खालसा ऐड अगे आई है। उन्होंने इन्हां नूं आके इत्थे टेंट प्रोवाइड किया है, तिना टाइम इन्हां दा लंगर पानी इत्थे चलता है, इन्हां नूं वॉशरूम प्रोवाइड किया है। तुहानूं जिवें पता ही है कि ठंड का माहौल चल रहा है, हुण दिनों ब दिन ठंड बहुत ज़्यादा वध रही है ते ये लोग ठंड दिनों दिन बढ़ रही है। इन्होंने लोगों को खालसा ऐड ने टेंट तो प्रोवाइड करते हैं, बट तुम्हें पता ही है जिन्ना कि ठंड बहुत ज़्यादा हो रही है। जे इत्थे कोई बीमार होंगे ज किसी को कुछ होंगे तो वह जिम्मेवार कौन है, ये बहुत बड़ा सवाल उठता है। तो इन्होंने यही चीज़ कही कि सानू मुड़ विसेरा इत्थे ही चाहिए, असं इत्थों कितें नहीं जाना है, इन्हों की यही मंग है। तो इस मंग में चलद इन्होंने ऐलान किया है कि असी 1 जनवरी PAP नैशनल हाईवे जाम करांगे। ਨਿਵਾਸੀਆਂ ਦੇ ਘਰ ਉਜਾੜੇ ਗਏ ਸੀ, ਉੱਥੇ ਹੀ ਉਹਨਾਂ ਨੇ ਮੰਗ ਰੱਖੀ ਹੈ ਕਿ ਅਸੀਂ ਮੁੜ ਵਸੇਰਾ ਕਰਾਂਗੇ, ਅਸੀਂ ਇੱਥੇ ਹੀ ਰਵਾਂਗੇ। ਹੋਰ ਵਧੇਰੇ ਜਾਣਕਾਰੀ ਦੇ ਲਈ ਬਣੇ ਰਹੋ ਪੰਜਾਬ ਟੌਪ ਨਿਊਜ਼ ਦੇ ਨਾਲ।